ऐ अल्लाह हम तेरी ही इबादत करते हैं और तुझी से मदद मांगते हैं। आवाज की दुनिया के दोस्तों अस्सलाम वालेकुम, मेरे मल्टीवी देखो शामदीद, मैं तड़ा मेजबान मोहम्मद अफजल ते तुसी वेखदे पए हो मेरा एनिमल टीवी। मेरा एनिमल टीवी लाइक करो, सब्सक्राइब करो, शुक्रिया ते नाल ही लगे बेल आइकन दा बटन दबाओ ताकि मेरी हर नवी आने वाली लेटेस्ट वीडियो दोस्तों वीरों तक सब तो पहले पहुंचे। जना मेरी दुआ है, मैं उम्मीद करना मेरे दोस्त वीर, मेरे सब्सक्राइबर और मेरा एनिमल टीवी के नाल प्यार करने वाले जिथे भी वस रहे ने खुश वस रहे ने, अल्लाह तआला दी टेर रहमतां नाज़िल हो रही ने। जना भाई दोस्तों वीरों की खिदमत दे विच बड़ा माशाल्लाह प्यारा जानवर ते बड़ा साउथ सी ते ढेर कणा चंगा ते घर रखण नूं तसली बख्श अज दा जानवर चोलिस्तानी फ्रीजन क्रास दूसरा वारा शर्तिया गरंटी नाल ते पिछे बच्छी पिछे बछड़ी एक दियां दो गावां पिछे बच्छी मां वेखोगे ते माशाल्लाह पढ़ोगे, बच्छी पढ़ो वेखोगे ते दो वारी माशाल्लाह पढ़ोगे क्योंकि मावां दियां दोवें ही खूबसूरत ने ते खूबसूरती दी मिसाल ने। दोवें मावां दियां चोलिस्तानी फ्रीजन क्रास दे विच ने। गाय दहाण तो पहले दोस्तां मेरां दसांगे मेरे एनिमल टीवी दा इक नारा मिशन है, घर दा दुद्ध घर दी चाह ला फेंटा ते पी चाह। इस मिशन ते मेरे एनिमल टीवी दा काफिला रवांदा मैं, इसे मिशन ते अज दा सोना सुचा खरा सोना है ते सुचा जे ते खरा जे ते घर रखण नूं बड़ा ही खरा जे जानवर ते ए ओ सोना अल्लाह दे फजल दे नाल ओवरसीज दोस्त वीर अपने घर तोहफा भेजण ते अल्लाह दे फजल दे नाल कोई ये बंदा ना कहेगा कि खोटा सोना दित्ता है मेरे एनिमल टीवी दे, सुचा देंगे ते खरा देंगे ते सोना ही देंगे। नहाओ जी अज दा सोना। लो जी दोस्तों माशाल्लाह माशाल्लाह अज दा सोना अज दा तोहफा अज दी गाय दोस्तों वीरां दे जनाब सामने ते सब तो पहले दोस्त वीर जनाब अज दे तोहफे अज दी गाय दा चोलिस्तानी फ्रीजन क्रास तोहफे दा प्रिंट चेक कर लैन। प्रिंट बड़ा ही लाजवाब है माशाल्लाह, बड़ा खूबसूरत प्रिंट अज दी गाय नू प्रिंट लखां रुपईआं दा है, अज दी गाय नू प्रिंट लखां रुपईआं दा है। चोलिस्तानी फ्रीजन क्रास दूसरा वारा शर्तिया गरंटी नाल पिछे वच्छी वच्छी ने भी बड़ा प्रिंट है माशाल्लाह। ते गल करिए हुण मां दी, मां दा प्रिंट देख लिया वड्डे डब दे विच जनाब अज दा प्रिंट है वड्डे डब्बां दे विच माशाल्लाह ते वड्डे जोड़ां दी गां है ते चंगा माशाल्लाह गाय नू लोड़ है ते चंगा कद है चंगी कणी लंबाई है माशाल्लाह। दोस्त वीर खुद चेक कर लैण, गाय दे पैरां तों लै के कंड तक नज़र मारनी है, गाय दे परांदे तो लै के गाय दे चेहरे तक नज़र मारनी है ते सारा जिसम वेखना है गाय दा माशाल्लाह, सारी दी सारी सोना जे ते खरी जे अल्लाह दे फजल दे नाल। गाय दा जिसम वेखना है, गाय नू लोड़ वेखना है, गाय दे चारे खुर वेखने ने सोने, चारे लत्तां वेखणियां ने ते चंगियां मोटियां, पट पेट वक्खी वक्खी दा नामो निशान भी कोई नहीं, खाना थोड़ा देना ज़्यादा। अज इस गाय दे विच कुट कुट के गल भरी पई है, पुठा वेखना है कंड वेखनी है ते पद्धर लेंटर लग्या पिया गर्दन थले झालर। गल करिए फेस क्वालिटी दी, फेस क्वालिटी बहुत प्यारी ते गल करिए गाय दे सिर दी, गाय दे सिंगा दी
ਤੇ ਮੀਣਾ ਸਿੰਘ ਜੇ ਤੇ ਮੀਣਾ ਜਾਨਵਰ ਬਰਕਤ ਵਾਲਾ ਰਹਿਮਤ ਵਾਲਾ ਜਾਨਵਰ ਹੁੰਦਾ ਤੇ ਮੀਣਾ ਜਾਨਵਰ ਮਿੱਠਾ ਹੁੰਦਾ ਜੇ ਤੇ ਖਰਾ ਹੁੰਦਾ ਜੇ ਤੇ ਸਾਊਸੀਲ ਹੁੰਦਾ ਜੇ। ਅੱਜ ਦਾ ਜਾਨਵਰ ਮੀਣਾ ਜੇ ਮੀਣ ਵੀ ਦਹਾਵਾਂਗੇ ਮਾਸ਼ਾਲਾ। ਬਾਕੀ ਸੈਡ ਵੇਖ ਲਈ ਖੱਬੀ ਸੈਡ ਜੇ ਤਸੱਲੀ ਨਾਲ ਨਜ਼ਰ ਮਾਰ ਲੈਣੀ ਹੈ। ਲੈਣ ਵਾਲੇ ਵੀਰਾ ਲੈਣ ਵਾਲਿਆ ਭਰਾਵਾ ਤਸੱਲੀ ਨਾਲ ਨਜ਼ਰ ਮਾਰ ਲੈ। ਗਾਏ ਦੇ ਵਿੱਚ ਐਬ ਨਾ ਹੋਵੇਗਾ, ਗਾਏ ਦੇ ਵਿੱਚ ਸ਼ੱਕ ਨਾ ਹੋਵੇਗਾ। ਗਾਏ ਦੀ ਚਮੜੀ ਬਰੀਕ ਹੈ, ਚਮੜੀ ਬਰੀਕ ਦਾ ਸਾਰੇ ਦਾ ਸਾਰਾ ਦੁੱਧ ਦੇਣ ਵਾਲਾ ਜਾਨਵਰ ਹੀ ਅੱਜ। ਪਰ ਗਾਏ ਨੂੰ ਜਿਹੜਾ ਵਜ਼ਨ ਹੈ ਨਾ, ਗਾਏ ਨੂੰ ਜਿਹੜਾ ਲੋੜ ਹੈ, ਉਹ ਲੋੜ ਗਾਏ ਨੂੰ 7-8 ਮਣ ਵਜ਼ਨ ਹੈ। ਮਾਸ਼ਾਲਾ ਤਗੜੀ ਜੁਰਤ ਵਾਲੀ ਚੰਗਾ ਲੋੜ ਰੱਖਦੀ ਹੈ, ਚੰਗਾ ਲਿਬਾਸਵਾਨਾ। ਗਾਏ ਕੋਲ ਦੁੱਧ ਵੀ ਢੇਰ ਘਣਾ। ਗਾਏ ਦੀ ਦੂਸਰੀ ਸਾਈਡ ਦਿਖਾਓ ਜੀ, ਖੱਬੀ ਸਾਈਡ ਵੇਖ ਲਈ, ਗਾਏ ਦੀ ਦੂਸਰੀ ਸਾਈਡ ਦਿਖਾਓ। ਗਾਏ ਦੀ ਦੂਸਰੀ ਸਾਈਡ ਦਿਖਾਉਂਦੇ ਹਾਂ ਮਾਸ਼ਾਲਾ। ਕੱਦ ਲੰਬਾਈਆਂ ਤੇ ਹੁਸਨ ਅੱਜ ਮੁੱਕ ਗਿਆ ਇਸ ਗਾਏ ਤੇ ਮਾਸ਼ਾਲਾ। ਘਰ ਜਿਸ ਘਰ ਬੱਧੀ ਹੋਈ ਘਰ ਸੋਹਣਾ ਲੱਗੇਗਾ, ਜਿਹੜੇ ਰਾਹ ਤੋਂ ਲੰਘੀ ਔਰ ਰਾਹ ਵੀ ਸੋਹਣਾ ਲੱਗੇਗਾ ਮਾਸ਼ਾਲਾ। ਗਾਏ ਦੀ ਆ ਗਈ ਸੱਜੀ ਸਾਈਡ, ਦੂਸਰੀ ਸਾਈਡ ਮਾਸ਼ਾਲਾ, ਕਿਆ ਬਾਤ ਹੈ। ਦੂਸਰੀ ਸਾਈਡ ਵੀ ਉਸੇ ਤਰ੍ਹਾਂ ਬੜੀ ਖੂਬਸੂਰਤ ਗਾਏ ਅੱਜ ਦੀ ਹੈ ਹੀ ਅੱਲਾ ਦੇ ਫਜ਼ਲ ਦੇ ਨਾਲ ਘਰ ਰੱਖਣ ਵਾਲੀ ਹੈ। ਦਹਾਨੇ ਆ ਜੀ, ਦਹਾਨੇ ਆ, ਮੇਨ ਦਹਾਨੇ ਆ ਇਹ ਤੇ ਜਨਾਬ। ਅੱਜ ਦੀ ਗਾਏ ਕੋਲ ਵੱਧ ਆ ਜੇ, ਗਾਏ ਦਾ ਸੱਜਾ ਪਾਸਾ ਵੇਖ ਲੈਣਾ, ਪੈਰਾਂ ਤੋਂ ਲੈ ਕੇ ਕੰਢ ਤੱਕ ਨਜ਼ਰ ਮਾਰਨੀ, ਫੇਸ ਕੁਆਲਿਟੀ ਤੋਂ ਲੈ ਕੇ ਪਰਾਂਦੇ ਤੱਕ ਨਜ਼ਰ ਮਾਰਨੀ ਤੇ ਜਿਸਮ ਵੇਖਣਾ, ਚਮੜੀ ਬਿਲਕੁਲ ਸਾਫ਼ ਹੈ, ਚਮੜੀ ਬਿਲਕੁਲ ਸਾਫ਼ ਹੈ। ਲਿਆ ਵੀ ਇੱਧਰ ਚਿਹਰਾ ਦਿਖਾਈਏ, ਚਿਹਰਾ ਵਹਾਈਏ। ਐ ਜਨਾਬ ਗਾਏ ਨੂੰ ਚਿਹਰਾ ਜੇ, ਗਾਏ ਨੂੰ ਫੇਸ ਕੁਆਲਿਟੀ ਤੇ ਮੀਣ ਦਾ ਸਿੰਘ ਮਾਸ਼ਾਲਾ, ਕਿਆ ਬਾਤ ਹੈ। ਇਹ ਗਾਏ ਅੱਜ ਦੀ ਮਿੱਠੀ ਜੇ, ਘਰ ਰੱਖਣ ਨੂੰ ਤਸੱਲੀ ਬਖਸ਼ ਜੇ, ਬੜਾ ਮਿੱਠਾ ਜਾਨਵਰ ਹੁੰਦਾ ਜੇ ਮੀਣਾ। ਤੇ ਮੀਣ ਅੱਜ ਮੁੱਕ ਗਿਆ ਇਸ ਗਾਏ ਤੇ। ਐ ਜਨਾਬ ਪਿੱਛੇ ਵੱਛੀ ਹੈ, ਵੱਛੀ ਮਾਂ ਤੋਂ ਵੀ ਜ਼ਿਆਦਾ ਖੂਬਸੂਰਤ ਹੈ ਬਾਈ, ਟੋਰ ਕੇ ਦਾ ਇੱਕ ਦੀਆਂ ਦੋ ਗਾਵਾਂ ਨੇ ਮਾਸ਼ਾਲਾ, ਚੰਗਾ ਲਿਬਾਸਵਾਨਾ। ਐ ਜਨਾਬ ਗਾਏ ਦੀ ਟੋਰ ਹੈ ਮਾਸ਼ਾਲਾ, ਟੋਰ ਦੇ ਨਾਲ ਨਾਲ ਲੋੜ ਵੇਖਣਾ, ਨਾਲ ਖੂਬਸੂਰਤੀ ਵੇਖਣੀ ਹੈ, ਨਾਲ ਗਾਏ ਨੂੰ ਜਵਾਨੀ ਵੇਖਣੀ ਹੈ। ਅੱਲਾ ਦੇ ਫਜ਼ਲ ਦੇ ਨਾਲ ਜਿਹੜੇ ਰਾਹ ਤੋਂ ਲੰਘੀ ਔਰ ਰਾਹ ਵੀ ਸੋਹਣਾ ਲੱਗੇਗਾ, ਜਿਹੜੇ ਪਿੰਡ 'ਚ ਬੱਧੀ ਹੋਈ ਪੂਰਾ ਪਿੰਡ ਪੁੱਛਣ ਆਵੇਗਾ ਜਿਹੜੇ ਦੋਸਤ ਵੀਰ ਨੇ ਲਈ, ਅਤੇ ਫਖਰ ਨਾਲ ਦੱਸੇਗਾ ਕਿ ਮੇਰਾ ਐਨੀਮਲ ਟੀਵੀ ਤੋਂ ਜਾਨਵਰ ਖਰੀਦਿਆ। ਅੱਲਾ ਦੇ ਫਜ਼ਲ ਦੇ ਨਾਲ ਅੱਜ ਗਾਏ ਬਹੁਤ ਤਗੜੀ ਜੇ ਅਤੇ ਢੇਰ ਕਣੇ ਦੁੱਧ ਦੀ ਮਾਲਕ ਜੇ। ਐ ਜਨਾਬ ਟੋਰਾ ਵੇਖ ਲਈਆਂ, ਹੁਣ ਦਿਖਾਈਏ ਲਿਬਾਸਵਾਨਾ, ਅਤੇ ਅਲਹਮਦੁਲਿਲਾ ਬਹੁਤ ਬੜਾ ਲਿਬਾਸਵਾਨਾ ਔਰ ਥਣ ਬੜਾ ਲਾਜਵਾਬ। ਵਾਪਸ ਲਿਆਵੇ ਥਣ ਬੜਾ ਲਾਜਵਾਬ ਔਰ ਆਰਡਰ ਕੁਆਲਿਟੀ ਗਾਏ ਕੋਲ ਬਹੁਤ ਬੜਾ। ਵੇਖੋ ਯਾਰੋ ਕੁਦਰਤ ਦਾ ਕ੍ਰਿਸ਼ਮਾ, ਤੇ ਵੇਖੋ ਯਾਰੋ ਕੁਦਰਤ ਦਾ ਦੁੱਧ ਵਾਲਾ ਚਸ਼ਮਾ। ਅੱਲਾ ਦੇ ਫਜ਼ਲ ਦੇ ਨਾਲ ਫੈਜ਼ਯਾਬ ਹੋਣਗੇ ਜਿਹੜੇ ਇਸ ਗਾਏ ਨੂੰ ਲੈ ਗਏ। ਮੋੜ ਵੀ ਥਣਾਂ ਦੀ ਵੰਡ ਵਿਰਲ ਸੋਹਣੀ, ਥਣ ਸੋਹਣਾ, ਲਿਬਾਸਵਾਨਾ, ਢੇਰ ਵੱਡਾ ਡਰੰਮ ਲਈ ਫਿਰਦੀ ਅੱਲਾ ਦੇ ਫਜ਼ਲ ਦੇ ਨਾਲ ਮਾਸ਼ਾਲਾ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਅੱਜ ਮੇਲਾ ਜਿੱਤ ਲਿਆ ਜਨਾਬ ਇਮਰਾਨ ਸਾਹਿਬ ਨੇ। ਵੱਛੀ ਦਿਖਾਓ ਜੀ, ਇਹ ਜਨਾਬ ਪਿੱਛੇ ਵੱਛੀ ਪਿੱਛੇ ਬੱਛੜੀ ਇੱਕ ਦੀਆਂ ਦੋ ਗਾਵਾਂ। ਪਿੱਛੇ ਵੱਛੀ ਜੇ ਮਾਂ ਚੋਲਸਤਾਨੀ ਫਰੀਜ਼ਨ ਕਰਾਸ ਹੈ ਅਤੇ ਵੱਛੀ ਵੀ ਚੋਲਸਤਾਨੀ ਫਰੀਜ਼ਨ ਕਰਾਸ ਹੈ, ਇੱਕ ਦੀਆਂ ਦੋ ਗਾਵਾਂ। ਮਾਂ ਦੀ ਕੀਮਤ ਦੀ ਵੱਛੀ ਹੈ ਅੱਜ। ਅੱਜ ਗੱਲਾਂ ਕੀਮਤ ਦੀਆਂ ਨਹੀਂ ਹੋਣੀਆਂ, ਬੇਮੁੱਲੀ ਗਾਏ ਬੇਮੁੱਲੀ। ਅੱਜ ਕੀਮਤ ਦੀਆਂ ਗੱਲਾਂ ਨਹੀਂ ਹੋਣੀਆਂ, ਕੀਮਤ ਕਰੀਏ ਤਾਂ ਗਾਏ ਬਹੁਤ ਮਹਿੰਗੀ ਹੈ, ਪਰ ਅੱਜ ਸਸਤੀ ਦੇਣੀ ਹੈ, ਬਿਲਕੁਲ ਜਾਇਜ਼ ਮੁਨਾਸਬ ਮਾਕੂਲ ਰੇਟ ਦੇ ਵਿੱਚ ਦੇਣੀ ਹੈ। ਮਾਸ਼ਾਅੱਲਾ।
ਪੂਰੀ ਗਾਏ ਦਾ ਵਿਊ ਚੈੱਕ ਕਰ ਲੈਣਾ। ਸਾਊ ਸੀਲ ਅਸੀਲ ਸ਼ਰਾਫ ਘਰ ਰੱਖਣ ਨੂੰ ਬੜੀ ਤਸੱਲੀ ਬਖਸ਼। ਮਾਸ਼ਾਲਾ ਏਡਾ ਕੱਦ ਅਤੇ ਏਡੀਆਂ ਲੰਬਾਈਆਂ, ਕੈਮਰੇ ਦੀ ਅੱਖ ਵੀ ਛੋਟੀ ਲੱਗ ਰਹੀ। ਅੱਜ ਦਾ ਮੁੱਲ ਸੁਣਨਾ ਅਤੇ ਮੁੱਲ ਗਾਏ ਦੇ ਖੁਰਾਂ ਦੀ ਕੀਮਤ ਹੋਣੀ ਹੈ, ਗਾਏ ਦੀ ਕੀਮਤ ਨਹੀਂ ਹੋਣੀ। ਪਿੱਛੇ ਵੱਛੀ ਜੇ ਦੋਵੇਂ ਮਾਵਾਂ ਦੀਆਂ ਖੂਬਸੂਰਤੀ ਦੀ ਮਿਸਾਲ ਨੇ, ਬੜੇ ਖੂਬਸੂਰਤ ਦੋਵੇਂ ਮਾਵਾਂ ਦੀਆਂ। ਮਾਸ਼ਾਲਾ ਬੰਨੋ ਜੀ ਬੰਨੋ, ਮਾਸ਼ਾਲਾ ਜਨਾਬ ਥਣ ਵੇਖਣੇ ਨੇ, ਸੋਹਣਾ ਥਣ, ਸੋਹਣੀ ਵੰਡ ਵਿਰਲ ਇਹ ਵੇਖਣਾ। ਮਾਸ਼ਾਲਾ ਬੜਾ ਪਿਆਰਾ ਥਣ, ਪਾਵਰ ਵਾਲਾ, ਔਰ ਚਿੱਟੀ ਪੇਟੀ ਚੋੜੀ ਓਡਾ ਹੀ ਲਿਬਾਸ ਵਾਲਾ ਚੋੜਾ। ਬਾਈ ਬਰਤਨ ਪਕੜ, ਹਿੰਮਤ ਮਾਰ, ਵੀਡੀਓ ਬਹੁਤ ਲੰਬੀ ਹੋ ਗਈ। ਠੀਕ ਹੋ ਗਿਆ, ਠੀਕ ਹੋ ਗਿਆ, ਵੀਡੀਓ ਬਾਈ ਬਹੁਤ ਲੰਬੀ ਹੋ ਗਈ ਅਤੇ 100 ਦੀ ਸਪੀਡ 'ਤੇ ਚੋਣੀ। ਬਿਸਮਿਲ੍ਲਾਹ, ਇੱਕ ਇੱਕ ਥਣ ਦੀ ਧਾਰ ਮਾਰ। ਮਾਸ਼ਾਲਾ ਥਣ ਨੰਬਰ ਇੱਕ, ਥਣ ਨੰਬਰ ਦੋ, ਦੋ ਬੰਦੇ ਬਹਿ ਸਕਦੇ ਥੱਲੇ, ਦੋ ਬਹਿਣੇ ਅੱਜ ਵੇਖੀ ਜਾਏਗੀ ਕਿਉਂਕਿ ਵੀਡੀਓ ਲੰਬੀ ਹੋ ਗਈ। ਤੂੰ ਇੱਕ ਵਾਰੀ ਥਣ ਪਾਸ ਕਰਾ, ਦੂਸਰਾ ਬੰਦਾ ਮੈਂ ਸੱਦ ਲੈਂਦਾ। ਮਾਸ਼ਾਲਾ ਥਣ ਚੈੱਕ ਕਰਵਾ, ਸੋਹਣਾ ਚੋਣ, ਕੋਈ ਛੱਟਾ ਨਹੀਂ, ਕੋਈ ਫੁਹਾਰ ਨਹੀਂ। ਲੈ ਬਾਈ ਥਣਾਂ ਦੀ ਹੋ ਗਈ ਤਸੱਲੀ, ਹੁਣ ਦੋ ਬੰਦੇ ਬਹੋ ਥੱਲੇ, ਸਪੀਡ ਨਾਲ ਚੋਵੋ। ਬਾਈ ਇਮਰਾਨ ਤੂੰ ਪਾਸਾ ਵੱਟ, ਇੱਧਰ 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 ਵੱਟ, ਬਸ ਇੱਧਰ, ਹਾਂ ਇੱਥੇ ਇੱਥੇ ਚੋਣ ਅੱਜ ਨਾ ਦੋਵੇਂ ਹੀ ਮੇਰਾ ਭਰਾ, ਹਿੰਮਤ ਮਾਰ ਕੇ ਜ਼ਰਾ ਚੋਣੀ ਗਾ। ਏਡਾ ਸਾਊ ਸੀਲ ਜਾਨਵਰ ਨਹੀਂ ਆ ਲੱਭ ਦਾ ਜਵਾਨਾ ਮੇਰਾ ਐਨੀਮਲ ਟੀਵੀ ਤੋਂ ਬਗੈਰ। ਹਾਂਜੀ ਏਡਾ ਸਾਊ ਸੀਲ ਅਤੇ ਖਰਾ ਨਹੀਂ ਲੱਭਦਾ ਮੇਰਾ ਐਨੀਮਲ ਟੀਵੀ ਤੋਂ ਬਗੈਰ। ਚਾਰ ਟੂਟੀਆਂ, ਚਾਰ ਚਾਰ ਇੰਚੀ ਦੇ ਪੈਪ ਥੱਲੇ ਜਨਾਬ ਚੱਲ ਪਏ ਨੇ, ਬਾਲਟੀ ਭਰੀਜਣ ਦੇ ਨੇੜੇ ਆ ਜਾਣੀ ਅੱਲਾ ਦੇ ਫਜ਼ਲ ਦੇ ਨਾਲ, ਸਿਰਫ ਇੱਕ ਮਿੰਟ ਦੇ ਵਿੱਚ। ਅਤੇ ਪੂਰੀ ਗਾਏ ਦਾ ਵਿਊ ਵੀ ਦੋਸਤਾਂ ਵੀਰਾਂ ਦੇ ਸਾਹਮਣੇ, ਪੂਰੀ ਗਾਏ ਵੀ ਨਜ਼ਰ ਆਉਂਦੀ ਪਈ, ਵੱਛੀ ਵੀ ਨਜ਼ਰ ਆਉਂਦੀ ਪਈ, ਚੁਆਈ ਵੀ ਨਜ਼ਰ ਆਉਂਦੀ ਪਈ, ਚਾਰੇ ਟੂਟੀਆਂ ਚਾਰ ਪੈਪ ਚੱਲੇ ਬਾਲਟੀ ਦੇ ਵਿੱਚ ਨਜ਼ਰ ਆਉਂਦੇ ਪਏ ਨੇ। ਬਾਕੀ ਦੁੱਧ ਜਿੰਨਾ ਹੋਇਆ ਉਹ ਦੋਸਤਾਂ ਵੀਰਾਂ ਦੇ ਸਾਹਮਣੇ ਆ ਜਾਣਾ। ਮਾਸ਼ਾਲਾ ਮਾਸ਼ਾਲਾ, ਇਸ ਤੋਂ ਸੁੱਚਾ ਖਰਾ ਕੰਮ ਕੀ ਹੋ ਸਕਦਾ। ਮਾਸ਼ਾਲਾ ਮੈਂ ਕਹਿੰਦਾ ਭਾਈ ਇਮਰਾਨ ਗਾਂ ਵੀ ਨਜ਼ਰ ਆਉਂਦੀ ਪਈ, ਚਵਾ ਵੀ ਨਜ਼ਰ ਆਉਂਦਾ ਪਿਆ, ਅੱਜ ਆ ਰਹੀ ਚੱਸ ਮੈਨੂੰ ਵੀਡੀਓ ਬਣਾਉਣ ਦੀ। ਮੈਂ ਕਹਿੰਦਾ ਕਿਆ ਬਾਤ, ਅੱਜ ਮੈਨੂੰ ਵੀਡੀਓ ਬਣਾਉਣ ਦੀ ਚੱਸ ਆਉਂਦੀ ਪਈ। ਇਹ ਹੋਈ ਨਾ ਗੱਲ, ਐਂ ਵੀਡੀਓ ਬਣੇ ਅਤੇ ਦੋਸਤ ਵੀਰ ਫਿਰ ਬਹਿ ਕੇ ਖਰੀਦਣ, ਅਤੇ ਮੈਨੂੰ ਦੇਣ ਦੀ ਚੱਸ ਆਵੇ ਜਾਨਵਰ, ਅਤੇ ਜਾਨਵਰ ਲੈਣ ਦੀ ਚੱਸ ਆਵੇ ਵੇਖਣ ਵਾਲਿਆਂ ਨੂੰ। ਹੁਣ ਤੁਸੀਂ ਦੋ ਬੰਦੇ ਬੈਠੇ ਜੇ, ਦੋ ਮਿੰਟਾਂ 'ਚ ਮੈਂ ਗਾਂ ਲੈਣੀ ਚੁੱਪੀ ਹੋਈ ਤੁਹਾਡੇ ਤੋਂ। ਪਰ ਦੁੱਧ ਹੋਵੇ ਤਾਂ ਫਿਰ ਟਾਈਮ ਤਾਂ ਲੱਗਦਾ ਹੈ ਨਾ, ਦੁੱਧ ਵਾਲੀ ਟਾਈਮ ਦਾ ਟਾਈਮ ਹੋ ਗਿਆ ਨਾ, ਨਹੀਂ ਦੋ ਮਿੰਟ ਤਾਂ ਨਹੀਂ, ਹਾਂ ਨਹੀਂ ਨਹੀਂ ਦੁੱਧ ਵਾਲੀ, ਅਗਰ ਦੁੱਧ ਚੋਣਾ ਹੋਵੇ ਤਾਂ ਫਿਰ ਟਾਈਮ ਤਾਂ ਲੱਗਦਾ ਹੈ ਨਾ, ਟਾਈਮ ਤਾਂ ਲੱਗਣਾ ਹੈ ਨਾ ਜਵਾਨਾ। ਲੈ ਵੀ ਇੱਥੇ ਤਾਰਾਂ ਵੀ ਸੋਹਣੀਆਂ ਨਜ਼ਰ ਆਉਂਦੀਆਂ ਪਈਆਂ, ਪੂਰਾ ਚੋਣ ਨਜ਼ਰ ਆ ਰਿਹਾ। ਇਮਰਾਨ ਬਾਈ ਕਿਧਰੋਂ ਤੋਹਫਾ ਹੀ ਲਿਆ ਕੱਢ ਕੇ, ਹਾਂਜੀ ਅੱਜ ਮੈਦਾਨ ਮਾਰੇਗਾ ਤੂੰ, ਅੱਜ ਮੈਦਾਨ ਮਾਰੇਗਾ ਤੂੰ, ਹੈਂ ਅੱਜ ਮੈਦਾਨ ਜਿੱਤੇਗਾ ਤੂੰ। ਹਾ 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 ਹਾ, ਕਿਆ ਬਾਤ ਹੈ, ਦਿਲ ਕਰਦਾ ਬਾਲਟੀ ਵਹਾਵਾਂਗਾ ਇੱਥੇ ਜੀ ਆ ਜਵਾਨਾ।
ਸਹੀ ਹੋ ਗਿਆ, ਸਹੀ ਹੋ ਗਿਆ, ਮਾਸ਼ਾਅੱਲਾ ਮਾਸ਼ਾਅੱਲਾ। ਕਿਉਂ ਉਠਾ ਦਿੱਤਾ ਦੂਸਰੇ ਬੰਦੇ ਨੂੰ? ਅੱਛਾ ਚੱਲ ਇਕੱਲਾ ਹੀ ਚੋਲ ਹੈ, ਸਵਾਦ ਜ਼ਿਆਦਾ, ਚਲੋ ਹਿੱਸਾ ਪਾ ਲਿਆ ਕਰ। ਇਕੱਲਾ ਇਕੱਲੇ ਚੱਸ ਲੈਣਾ ਚੋਣ ਵਾਲੀ, ਕਦੇ ਮੈਨੂੰ ਵੀ ਚੋਲ ਲੈਣ ਦਿੱਤਾ ਕਰ, ਕਦੇ ਮੈਨੂੰ ਵੀ ਚੋਲ ਲੈਣ ਦਿੱਤਾ ਕਰ। ਹੈਂ ਕਿਉਂ ਬਈ, ਹਵਾਨਾ ਝਾੜਨਾ ਚਾਹੀਦਾ ਗਾਏ ਨੂੰ, ਹਾਂ ਹਵਾਨਾ ਲਿਬਾਸ ਝਾੜਨਾ ਚਾਹੀਦਾ। ਉਂਝ ਨਰਮ ਚੁਆ, ਬਿਲਕੁਲ ਨਰਮ ਚੁਆ, ਬਸ ਸਹੀ ਹੋ ਗਿਆ। ਨਹੀਂ ਅੱਜ ਮਾਸ਼ਾਅੱਲਾ ਬੜਾ ਤੋਹਫਾ ਲਿਆਂਦਾ ਕੱਢ ਕੇ ਕਿਸੇ ਪਾਸੋਂ। ਸਾਰੇ ਤਾਂ ਬਿਲਕੁਲ ਪੱਕੀ ਗੱਲ ਹੈ, ਦੁੱਧ ਚੋਣਾ ਹੋਵੇ 10 ਲੀਟਰ ਤੇ ਟਾਈਮ ਨਾ ਲੱਗੇ, ਇਹ ਕਿਵੇਂ ਹੋ ਸਕਦਾ? ਇਹ ਤਾਂ ਤੇਰੀ ਗੱਲ ਬਿਲਕੁਲ ਬਜਾ ਹੈ, ਟਾਈਮ ਲੱਗਦਾ ਇਹਦੇ 'ਚ ਕੋਈ ਸ਼ੱਕ ਨਹੀਂ। ਅੱਜ ਸੂਈ ਨੂੰ ਦਿਨ ਕਿੰਨੇ ਹੋ ਗਿਆ ਭਲਾ, ਮੈਂ ਇਹ ਦੱਸਿਆ ਹੀ ਨਹੀਂ। ਹੈਂ ਚੌਥਾ ਦਿਨ ਹੈ, ਦੁੱਧ ਬਣ ਗਿਆ ਕਿ ਬੋਲ ਹੈ? ਅਜੇ ਕੱਚਾ ਬੋਲ ਹੈ, ਦੁੱਧ ਨਹੀਂ ਬਣਿਆ ਅਜੇ। ਲੈ ਵੀ 10 ਰੁਪਈਏ ਤੇ ਗੱਲ ਹੀ ਭੁੱਲ ਗਿਆ ਸਾ। ਵਾਹ ਜੀ ਵਾਹ, ਵਾਹ ਜੀ ਵਾਹ। ਸੂਈ ਨੂੰ ਜਵਾਨੋ ਹੋ ਗਿਆ ਜੇ ਦਿਨ ਹੋ ਗਿਆ ਚਾਰ ਬੋਲੇ ਦੇ ਵਿੱਚ, ਜਾਂ ਅੱਜ ਦੁੱਧ ਬਣ ਜਾਏਗਾ ਤੇ ਜਾਂ ਫਿਰ ਤੂੰ ਸਾਨੂੰ ਇਹਦੀ ਚਾਹ ਬਣਾ ਤੇ ਪਿਆ ਹੈ। ਜੇ ਚਾਹ ਬਣ ਗਈ ਤਾਂ ਠੀਕ ਹੈ, ਜੇ ਨਾ ਚਾਹ ਬਣੀ ਤੇ ਫਿਰ ਮੀਆਂ ਅਸੀਂ ਗਰੰਟੀਆਂ ਦੇਵਾਂਗੇ ਜਿਹੜਾ ਦੋਸਤ ਵੀਰ ਲਵੇਗਾ ਵੀ ਦੁੱਧ ਬੋਲਾ ਹੀ ਹੈ। ਅੱਜ ਮੈਂ ਆਪ ਤਸੱਲੀ ਕਰਾਂਗਾ ਵੀ ਦੁੱਧ ਦੇ ਕੇ ਬੋਲ ਹੈ। ਬਿਸਮਿਲ੍ਲਾ ਲਾ ਇਲਾਹਾ ਇਲੱਲਾ ਮੁਹੰਮਦੁਰ ਰਸੂਲੁੱਲਾ।
ਭਾਈ ਇਮਰਾਨ ਕਿਆ ਬਾਤ ਹੈ, ਅਲਹਮਦੁਲਿਲਾ ਅਲਹਮਦੁਲਿਲਾ, ਗਾਏ ਨੇ ਮੇਰਾ ਤਾਂ ਦਿਲ ਕਰਤਾ ਰਾਜ਼ੀ। ਇਹ ਵੇਖਣਾ ਜਨਾਬ ਦੋਸਤੋ, ਨਾਲ ਜਨਾਬ ਲਿਬਾਸਵਾਨਾ ਵੀ ਕਾਗਜ਼ੀ ਅਤੇ ਨੁੱਚੜਦੀ ਜਾਂਦੀ ਹੈ, ਮਾਸ਼ਾਅੱਲਾ ਨੁੱਚੜਦੀ ਜਾਂਦੀ। ਨਸਲਾਂ 'ਤੇ ਗੱਲ ਮੁੱਕਦੀ, ਗਾਏ ਨਸਲੀ ਜੇ ਅਤੇ ਅਸਲੀ ਜੇ। ਬਸ ਮਨਾਨ ਭਾਈ ਵੱਛੀ ਵਾਸਤੇ ਦੁੱਧ ਛੱਡ ਦੀ, ਵੱਛੀ ਵਾਸਤੇ, ਠੀਕ ਹੈ ਨਾ, ਛੱਡ ਦੀ ਹੈ ਵੱਛੀ ਵਾਸਤੇ, ਖੁੱਲ੍ਹਾ ਦੁੱਧ ਛੱਡ ਦੇ, ਪਿੱਛੇ ਵੱਛੀ ਬੜੀ ਕੀਮਤੀ ਯਾਰ, ਵੱਛੀ ਦਾ ਹੱਕ ਨਹੀਂ ਚੋਣਾ, ਵੱਛੀ ਵਾਸਤੇ ਖੁੱਲ੍ਹਾ ਦੁੱਧ ਛੱਡ ਦੇ, ਉਹ ਠੰਡ ਦੇ ਵਿੱਚ ਦੁੱਧ ਖੜਾ ਹੈ ਵੱਛੀ ਵਾਸਤੇ, ਬਸ ਠੀਕ ਹੈ। ਲੈ ਵੀ ਜਵਾਨਾ ਹੁਣ ਫੈਂਟੇ ਮਾਰ, ਫੈਂਟੇ ਮਾਰ ਤਸੱਲੀ ਨਾਲ, ਮਾਸ਼ਾਅੱਲਾ ਸੁਬਾਨ ਤੇਰੀ ਕੁਦਰਤ, ਸਫੈਦ ਦੁੱਧ ਹੋਵੇ ਦਾ, ਮਿੱਠਾ ਦੁੱਧ ਹੋਵੇ ਦਾ ਅਤੇ ਮਾਝਾ ਦੁੱਧ ਹੋਵੇ ਦਾ, ਜਿਹੜਾ ਦੋਸਤ ਵੀਰ ਲੈ ਜਾਵੇ ਇਨਸ਼ਾਅੱਲਾ ਇਵੇਂ ਹੋਵੇਗਾ ਵੀ ਮੱਝ ਲੈ ਕੇ ਚੱਲਿਆ, ਪੈਸੇ ਗਾਂ ਦੇ ਭਰ ਦੇਣੇ ਨੇ, ਇੰਨਾ ਦੁੱਧ ਦੇਣ ਵਾਲੀ ਮੱਝ 8 ਲੱਖ ਦੀ ਲੱਭਦੀ ਜੇ, ਅਤੇ ਇਹ ਗਾਂ ਦਾ ਦੁੱਧ ਅੱਜ ਦੇ ਤੋਹਫੇ ਦਾ ਦੁੱਧ ਵੇਖ ਲਿਆ ਜੇ ਅਤੇ ਨਾਲੇ ਮੁੱਲ ਸੁਣ ਲਿਆ ਜੇ। ਪੁੱਤਰ ਗੜ ਵੀ ਲਿਆ, ਦੁੱਧ ਹੋ ਜਾਣਾ 10 ਲੀਟਰ ਪੱਕਾ, ਚੱਲ ਵੀ ਗੜਵੀ ਦੇ, ਲੈ ਵੀ ਪੜ ਬਿਸਮਿਲਾ ਜਵਾਨਾ, ਠੀਕ ਹੋ ਗਿਆ। ਇਹ ਜਨਾਬ ਬਰਕਤ ਹੋ ਗਈ, 1 ਕਿਲੋ ਸੋਨਾ, 2 ਕਿਲੋ ਸੋਨਾ, 3 ਕਿਲੋ ਸੋਨਾ, 4 ਕਿਲੋ ਸੋਨਾ, 5 ਕਿਲੋ ਸੋਨਾ, 6 ਕਿਲੋ ਸੋਨਾ, 7 ਕਿਲੋ ਸੋਨਾ, 8 ਕਿਲੋ ਸੋਨਾ, 9 ਕਿਲੋ ਸੋਨਾ, 10 ਕਿਲੋ ਸੋਨਾ, ਮਾਸ਼ਾਅੱਲਾ ਉੱਪਰ ਮੁੰਦਰੀ ਫਰੀ, ਅੱਧਾ ਅੱਧੇ ਤੋਲੇ ਦੀ ਮੁੰਦਰੀ ਫਰੀ, ਉੱਪਰ ਅੱਧੇ ਤੋਲੇ ਦੀ ਮੁੰਦਰੀ ਫਰੀ, ਅਤੇ ਵੱਛੀ ਵਾਸਤੇ ਖੁੱਲ੍ਹਾ ਦੁੱਧ ਛੱਡਿਆ ਜੇ ਦੋਸਤੋ, ਗਾਏ ਜਿੱਥੇ ਕਦਮ ਜਮਾਤ 'ਤੇ ਖੜੀ ਸੀ ਉੱਥੇ ਹੀ ਖੜੀ। ਇਹ ਜਨਾਬ ਥੜਾਂ ਦੇ ਵਿੱਚ ਵੀ ਦੁੱਧ ਅਜ਼ਾਫੀ ਖੜਾ, ਇਹ ਵੱਛੀ ਤੋਂ ਬਾਅਦ ਤੈਨੂੰ ਚੋਣਾ ਪੈਣਾ, ਵੱਛੀ ਤੋਂ ਜ਼ਿਆਦਾ ਦੁੱਧ, ਜ਼ਿਆਦਾ ਵੱਛੀ, ਵੱਛੀ ਤੋਂ ਦੁੱਧ ਜ਼ਿਆਦਾ ਹੈ, ਪਰ ਕੋਈ ਦੋਸਤ ਵੀ ਇਹ ਤਾਂ ਨਾ ਆਖੇਗਾ ਵੱਛੀ ਨੂੰ ਦੁੱਧ ਨਹੀਂ ਛੱਡਿਆ, ਖੁੱਲ੍ਹਾ ਦੁੱਧ ਜਿਹੜਾ ਦੁੱਧ 10 ਲੀਟਰ ਮਿਲ ਲਿਆ ਦੋਸਤੋ, ਇਹ ਵੱਛੀ ਤੋਂ ਬਗੈਰ ਜੇ ਦੁੱਧ, ਵੱਛੀ ਵਾਸਤੇ ਖੁੱਲ੍ਹਾ ਦੁੱਧ ਖੜਾ। ਭਾਈ ਇਮਰਾਨ ਵੱਛੀ ਵਾਸਤੇ, ਪੁੱਤਰ ਤੂੰ ਵੱਛੀ ਨੂੰ ਦੁੱਧ ਪਿਆ ਅਤੇ ਭਾਈ ਇਮਰਾਨ ਦਾ ਅਸੀਂ ਇਮਤਿਹਾਨ ਲਈਏ। ਮੇਰੇ ਵੀ ਦਿਲ ਲੱਗਿਆ ਤੇ ਦੋਸਤਾਂ ਵੀਰਾਂ ਦੇ ਵੀ ਦਿਲ ਲੱਗਿਆ, ਜਾਨਵਰ ਚੰਗਾ ਹੋਵੇ ਤੇ ਵਹਾਣ ਦਾ ਸਾਨੂੰ ਵੀ ਚਾਅ ਚੜ ਜਾਂਦੇ ਨੇ ਕਿ ਦੋਸਤਾਂ ਵੀਰਾਂ ਨੂੰ ਦਿਖਾਈਏ, ਤਸੱਲੀ ਨਾਲ ਦਿਖਾਈਏ, ਤੇ ਅਲਹਮਦੁਲਿਲਾ ਅੱਜ ਦਾ ਜਾਨਵਰ ਖਰਾ ਜੇ, ਤਸੱਲੀ ਬਖਸ਼ ਜੇ ਹਰ ਲਿਹਾਜ਼ ਨਾਲ, ਹਰ ਲਿਹਾਜ਼ ਨਾਲ ਤਸੱਲੀ ਬਖਸ਼ ਜੀ ਅੱਲਾ ਦੇ ਫਜ਼ਲ ਦੇ ਨਾਲ। ਭਾਈ ਇਮਰਾਨ ਗਾਏ ਦਾ ਦੱਸੋ ਸੂਆ ਕਿੰਨਾ, ਸੂਆ ਜਾਨਵਰ ਦੂਸਰਾ, ਜਾਨਵਰ ਦੂਸਰਾ, ਦੋਸਤਾਂ ਮੇਰਾ ਨਾਲ ਗੱਲ ਕਰਨੀ, ਦੂਸਰਾ ਸੂਆ ਬਈ, ਦੂਸਰਾ ਸੂਆ ਤੋਂ ਕੋਈ ਤੀਸਰਾ ਸੂਆ ਦੀ ਗਾਂ ਸਾਬਤ ਕਰ ਦੇਵੇ, ਆਪਾਂ ਗਾਂ ਫਰੀ ਦੇ, ਗਾਂ ਫਰੀ ਦੇ ਦੇਵਾਂਗੇ, ਗਾਂ ਦੇ ਪੈਸੇ ਨਹੀਂ ਲੈਣੇ, ਨਹੀਂ ਲੈਣੇ, ਦੂਸਰਾ ਵਾਰਾ ਹੀ ਹੋਵੇਗਾ ਸ਼ਰਦੀਆ। ਅੱਛਾ ਭਾਈ ਇਮਰਾਨ ਇਹ ਵੀ ਦੱਸੋ ਕਿ ਗਾਏ ਨੂੰ ਨਸਲ ਕਿਹੜੀ, ਜ਼ਾਤ ਕਿਹੜੀ, ਚੋਲਸਤਾਨੀ ਫਰੀਜ਼ਨ ਕਰਾਸ, ਚੋਲਸਤਾਨੀ ਫਰੀਜ਼ਨ ਕਰਾਸ।
ਭਾਈ ਇਮਰਾਨ ਪਿੱਛੇ ਵੱਛੀ ਸੂਈ ਨੂੰ ਦਿਨ ਕਿੰਨੇ ਹੋ ਗਏ? ਚੌਥਾ ਦਿਨ, ਚੌਥਾ ਦਿਨ ਤੇ ਬੋਲਾ ਹੀ ਅਜੇ ਕੱਚਾ ਦੁੱਧ ਤਾਂ ਬਣ ਵੀ ਸਕਦਾ, ਦੁੱਧ ਬਾਰਾਂ ਵਜੇ ਕੱਚਾ ਦੁੱਧ ਅਜੇ ਕੱਚਾ ਹੈ, ਬੋਲਾ ਹੀ ਸਮਝੋ, ਬੋਲਾ ਹੀ ਦੁੱਧ ਪੂਰਾ ਬਣਿਆ ਨਹੀਂ। ਅੱਛਾ ਠੀਕ ਹੋ ਗਿਆ ਭਾਈ ਇਮਰਾਨ, ਦੋਸਤਾਂ ਮੇਰਾ ਨੂੰ ਸਭ ਤੋਂ ਵੱਡੀ ਗੱਲ ਇਹ ਵੀ ਦੱਸੋ, ਗਰਮੀ ਤਾਂ ਨਹੀਂ ਕਰੇਗੀ? ਨਹੀਂ ਕਰਦੇ, ਮੈਂ ਆਖਾਂ ਵੀ ਸੁਬਾਹ ਕੋ ਦੂਸਰਾ ਤੇ ਤੀਸਰਾ ਸਾਬਤ ਕਰੇ, ਗਾਂ ਫਰੀ ਗਾਂ ਧੁੱਪੇ ਬੰਨੇ ਗਾਂ ਕਰਕੇ ਤੇ ਗਾਂ ਫਿਰ ਵੀ ਫਰੀ। ਦੋਸਤੋ ਗਾਂ ਜਿਹੜੇ ਦੋਸਤ ਵੀ ਨੇ ਲੈ ਲੈਣੀ, ਧੁੱਪ ਤੇ ਬੰਨ ਦੇਣੀ ਸਾਰਾ ਦਿਨ, ਗਾਂ ਜਾਵੇ ਕਰਕ, ਗਾਂ ਜਾਵੇ ਗਰਮੀ ਮਨਾ, ਤੇ ਗਾਂ ਦੀ ਜ਼ਿੰਮੇਵਾਰੀ ਹੋਵੇ। ਆ ਉਵੇਂ ਵੀਡੀਓ ਸੈਂਡ ਕਰ ਦੇਣਾ ਤੇ ਪੈਸੇ ਲੈ ਲੈ। ਗਾਂ ਗਰਮੀ ਨਹੀਂ ਕਰੇਗੀ ਕਿਉਂਕਿ ਚੋਲਸਤਾਨੀ ਫ੍ਰੀਜ਼ਨ ਕਰਾਸ ਹੈ, ਇਹਨੇ ਗਰਮੀ ਦਾ ਬੜੀ ਤਾਕਤ ਨਾਲ ਮੁਕਾਬਲਾ ਕਰਨਾ। ਠੀਕ ਹੋ ਗਿਆ। ਤੇ ਭਾਈ ਇਮਰਾਨ ਦੁੱਧ ਚੋਲਿਆ ਆਪਾਂ 10 ਲੀਟਰ, ਦਸ ਲੀਟਰ ਦੁੱਧ ਚੋਲਿਆ, ਬੱਚੇ ਨੂੰ ਛੱਡ ਕੇ ਨਾ ਖੁੱਲਾ ਦੁੱਧ 20 ਲੀਟਰ, ਬੱਚੇ ਨੂੰ ਛੱਡ ਕੇ ਆ ਗਿਆ, ਬੱਚੇ ਕੋਲੇ ਤੇ ਦੁੱਧ ਵੈਸੇ ਹੀ ਬੜਾ ਖੜਾ, ਬਹੁਤ ਜ਼ਿਆਦਾ, ਅਜੇ ਵੀ ਚੋਣੀ ਪੈ ਰਹੀ। 20 ਲੀਟਰ ਦੁੱਧ ਦੀ ਆਪਣੀ ਗਰੰਟੀ ਦੋਸਤੋ, 20 ਲੀਟਰ ਦੁੱਧ ਦੀ ਗਰੰਟੀ ਜੇ ਬੱਚੇ ਤੋਂ ਬਗੈਰ, 20 ਲੀਟਰ ਦੁੱਧ ਹਾਜ਼ਰ ਮੌਕੇ 4 ਦਿਨ ਦੀ ਸੂਈ ਥੱਲੇ ਪੱਕਾ ਪੱਕਾ ਲੋਹੇ ਰੰਗ। ਅੱਛਾ ਬੋਲੇ ਤੋਂ ਬਾਹਰ ਜਾਵੇਗੀ 5-7 ਦਿਨ ਬਾਅਦ ਮੈਲਾ ਪਾਵੇਗੀ, ਦੁੱਧ ਕਿੰਨਾ ਕਰੇਗੀ? 24 ਲੀਟਰ ਦੁੱਧ ਕਰੇਗੀ, 18-19 ਲੀਟਰ ਤਾਂ ਪਿਛਲੇ ਸੂਬੇ ਦਾ ਰਿਕਾਰਡ, ਪਹਿਲੇ ਸੂਬੇ ਦਾ ਰਿਕਾਰਡ 18 ਲੀਟਰ, 18-19 ਲੀਟਰ ਦੁੱਧ ਪਹਿਲੇ ਸੂਬੇ ਹੀ ਕਰਦੀ ਸੀ, ਹੁਣ 22-24 ਲੀਟਰ ਕਰੇ, 22-24 ਲੀਟਰ ਲਾਏ ਹੋਏ। ਅਸੀਂ ਗਾਂ ਪਲੀ ਮਾਸ਼ਾ, ਗਾਂ 'ਚ ਕੋਈ ਬਿਮਾਰੀ ਕੋਈ ਮਸਲਾ ਨਹੀਂ, ਕਿਸੇ ਕਿਸਮ ਦਾ ਮਸਲਾ ਆਪਾਂ ਜ਼ਿੰਮੇਵਾਰ, ਕਿਸੇ ਕਿਸਮ ਦਾ ਨਹੀਂ। ਲਓ ਜੀ ਦੋਸਤੋ, ਇੱਕ ਵਾਲ ਜਿੰਨਾ ਗਾਂ 'ਚ ਮਸਲਾ ਹੋਵੇ ਆਪਾਂ ਜ਼ਿੰਮੇਵਾਰ, ਜਾਨਵਰ 'ਚ ਕਿਸੇ ਕਿਸਮ ਦਾ ਐਬ ਹੋਵੇ, ਕਿਸੇ ਕਿਸਮ ਦਾ ਨੁਕਸ ਹੋਵੇ, ਜ਼ਿੰਮੇਵਾਰ ਆਪਾਂ, ਜ਼ਿੰਮੇਵਾਰ ਦੁੱਧ ਪਾਏ ਦਾ, ਦੁੱਧ ਨਸੀਬ ਦਾ, ਦੁੱਧ ਖੁਰਾਕ ਦਾ। ਭਾਈ ਇਮਰਾਨ ਮੁੱਲ ਕਰ ਪਿਆਰ ਮੁਹੱਬਤ ਵਾਲਾ, ਅੱਜ ਛੋਟਾ ਜਿਹਾ ਮੁੱਲ ਕਰ ਦੇ ਦੋਸਤਾਂ ਮੇਰਾ ਨੂੰ ਪਤਾ ਚੱਲ ਜਾਵੇ ਮੁੱਲ ਨਹੀਂ ਕੀਤਾ, ਫ੍ਰੀ ਦੇਣੀ। ਇਸ ਤਰ੍ਹਾਂ ਬੈਡ, ਇਸ ਤਰ੍ਹਾਂ ਦੀ ਬੈਡ ਦਾ ਡੱਬੀ ਡੁੱਬੀ ਦਾ ਮੁੱਲ ਪਤਾ ਕਿੰਨਾ ਹੁੰਦਾ ਬਾਈ ਜੀ? 3,20,000, 3,20,000। ਪਰ ਅੱਜ ਆਪਾਂ 3 ਵੀ ਨਹੀਂ ਕਰਨਾ, 3,20 ਵੀ ਨਹੀਂ ਕਰਨਾ, 3,20 ਵੀ ਨਹੀਂ ਕਰਨਾ, 2,80,000 ਰੁਪਇਆ, 2,80,000, 2,80,000। ਹਏ ਕਿਆ ਬਾਤ ਹੈ, 2,80,000 ਰੁਪਇਆ ਮੁੱਲ ਹੈ। ਆਪਾਂ ਮੁੱਲ ਮਕੂਲ ਹੀ ਕਰੀਦਾ ਜਾਨਵਰ ਦਾ ਜੀ, ਮਕੂਲ ਦੇ ਹੁਕਮ ਨਾਲ ਜਾਨਵਰ ਦਾ ਮੁੱਲ ਵੱਧ ਨਹੀਂ ਕਦੇ, 1 ਰੁਪਇਆ ਵੱਧ ਹੈ ਕਿ ਤੂੰ 3,00,000 ਵੀ ਮੰਗੇ ਆ ਤੇ ਗਾਏ ਦੇ ਮੂੰਹ ਤੇ ਪੈਂਦੇ, ਮੂੰਹ ਤੇ ਪੈਂਦੇ, ਪਰ 2,80,000 ਆਪਾਂ ਨੂੰ 2,80,000 ਚ ਵੀ ਰੱਬ ਨੇ ਰੋਟੀ ਦੇਣੀ ਤਾਂ, ਲੇਕਿਨ ਆਪਾਂ ਵੱਧ ਮੰਗਣੇ ਨਹੀਂ। 2,80,000, 2,80,000 ਪਿਆਰ ਹੋ ਗਿਆ ਜਨਾਬ ਤੇਰੇ ਨਾਲ, ਟਰੱਕ ਭਰ ਕੇ ਬੜੀ ਮਿਹਰਬਾਨੀ। ਤੇ ਦੋਸਤੋ ਤੁਹਾਡੇ ਨਾਲ ਵੀ ਪਿਆਰ ਹੋ ਗਿਆ ਟਰੱਕ ਭਰ ਕੇ, ਤੁਹਾਡੇ ਨਾਲ ਵੀ ਢੇਰ ਘਣਾ ਪਿਆਰ ਕਰੀਦਾ। ਤੇ 2,80,000 ਰੁਪਇਆ ਗਾਏ ਦਾ ਮੁੱਲ ਜੇ ਮੁਨਾਸਬ ਤੇ ਜਾਇਜ਼ ਮੁੱਲ ਹੈ, ਦੁਨੀਆਂ ਦਾ ਸਭ ਤੋਂ ਵੱਡਾ ਇਸ਼ਕ ਰੋਟੀ ਹੈ ਅਤੇ ਦੁਨੀਆਂ ਦੀ ਸਭ ਤੋਂ ਵੱਡੀ ਅਯਾਸ਼ੀ ਤੰਦਰੁਸਤੀ ਹੈ, ਦੋਵੇਂ ਚੀਜ਼ਾਂ ਅੱਲਾਹ ਕੋਲੋਂ ਮੰਗਣੀਆਂ ਚਾਹੀਦੀਆਂ ਨੇ। ਸੋਨਾ ਲੈਣਾ ਅਤੇ ਮੇਰਾ ਐਨੀਮਲ ਟੀਵੀ ਤੋਂ ਲੈਣਾ, ਪਿੱਤਲ ਲੈਣਾ ਅਤੇ ਜੱਗ ਸਾਰਾ ਪਿਆ ਜਿੱਥੋਂ ਮਰਜ਼ੀ ਲੈ ਲੈਣਾ, ਇਹ ਮੇਰਾ ਐਨੀਮਲ ਟੀਵੀ ਦੀ ਆਵਾਜ਼ ਹੈ। ਮਿਆਰ ਚਾਹੀਦਾ, ਮਿਆਰ ਲੈਣਾ ਅਤੇ ਮੇਰਾ ਐਨੀਮਲ ਟੀਵੀ ਦਾ ਇੰਤਖਾਬ ਕਰਨਾ। ਪਾਕਿਸਤਾਨ ਜ਼ਿੰਦਾਬਾਦ।